नमस्कार, चमकते सितारे प्रोग्राम तुहाडा स्वागत है। मैं हाँ दविंदर वर्मा, डेट ऑफ बर्थ ते टाइम तुरंत तुहाडी समस्या का हल। हैलो, जदों किसी की फोन कॉल लगती टीवी की वॉल्यूम घट रखनी, टीवी तो दूर रहना क्योंकि जदों तुसी टीवी के नेड़े आ गए तुहाडी फोन कॉल कट्टी जानी। हैलो हेलो, हाँ जी हेलो, हाँ जी हाँ जी बोलो जी। हाँ वीर जी, हम तुसी सुन लो अपने बारे में दसना है तो मैं तो फोन कर कर परसों भी देर तक जी। हेलो हेलो हेलो, हाँ जी, डेट और टाइम बोलो। हेलो, डेट और टाइम बोलो जी। ये पंडित जी का नंबर है। हाँ जी हाँ जी। सर मेरी डेट ऑफ बर्थ 6 मई 1989 है। एक बजे 6 मई। हाँ जी। 89 जन्म का टाइम रात को 1 बजे का टाइम है। क्या पूछना जी? मुझे अपनी मैरिज के लिए पूछना था कि मतलब जिनके साथ मेरी मैरिज हो रखी है ना, मेरे 4 साल हो गए मेरी शादी को, तो हमारी मतलब लाइफ में ना कॉम्प्लिकेशन ज्यादा है। कहाँ से बोल रहे हो आप? आप कहाँ से बोल रहे हो? पंजाब खन्ना से। आपको आकर मिलना पड़ेगा। आपका कहाँ पे है? लुधियाना में मॉडल ग्राम संपूर्ण कोनी बस अड्डे के पास ही है, कोचर मार्केट के पास। उनकी कुंडली लेकर आनी पड़ेगी। ये प्रॉब्लम आपको 2016 से शुरू हुई है ज्यादा? हाँ जी हाँ जी, 2016 से ही हुई है। हाँ, आपको आना पड़ेगा, उनकी कुंडली लानी पड़ेगी। सर उनकी कुंडली वगैरह तो है नहीं। डेट ऑफ बर्थ ले आओ ना उनकी। डेट ऑफ बर्थ मैं आपको फोन से बता सकती हूँ, मैं ऐसे आ नहीं सकती क्योंकि मुझे यहाँ से आने ही नहीं देंगे। मेरी बात सुन लो, अगर आपने वहां से पूछना बैठे तो 1100 रुपया फीस उनकी लगेगी। आपकी कुंडली में दिक्कत नहीं है। अच्छा, जो दिक्कत पड़ी थी वो मैंने टाइम उठा लिया है। अब उनकी कुंडली चेक करनी पड़ेगी, क्या समस्या है उनका। मैं आपको डेट ऑफ बर्थ बता देती हूँ, 31 जुलाई। अभी अभी नहीं होगा, अभी एक बंदे का हम बता सकते हैं। जय श्री राम। हेलो हेलो, नमस्कार जी। नमस्कार जी, डेट ऑफ टाइम 14/8/90 जी। 14/8/90 मंगलवार। जन्म का टाइम 2:30 बजे। की पूछना जी? ओ, बच्चे बारे पूछना सी। हाँ जी, एक मिनट वीर जी, टीवी तो दूर हो। हाँ जी, बच्चे का पूछना की है जी? बच्चे बारे पूछना जी, थोड़ा जा शादी शुदी करनी है सी जी। शादी तो पहले मैनू जरूर मिल लियो। हाँ जी, ते शादी का योग सही तो हैगा अगले साल का। अगले साल का कितने महीने का? अगले साल अप्रैल तो लेके 10वें महीने तक शादी हो जानी है। अच्छा, शादी तो पहले मिल लियो। ए तुहाडा काम कोई भी लेट ओदा मुंडा सियाणा है। अच्छा, तुहाडे काम नु कोई भी काम होवे लेट करदा है। हां जी, पेट जल्दी खराब होंदा, काला बहुत है। हां जी, क्योंकि व्याह तो बाद इन्हें तुहाडे नाल नहीं रहना। अच्छा जी, तां करके तुहानू व्याह तो पहले मिलना पैणा। ओ तां मिल लांगे, अग्गे तुहाडे कोल लैणे आए सी, मुक्सर भी आए सी तुहाडे कोल कई वारी। हां, कोई दिक्कत नहीं। मैं इक गल पुछदा जी, ए ना दोस्त आ मगर ज्यादा लगदा है थोड़ा जिहा। मेनू सारा कुछ पता है। मैं ताई गया, तुहाडा काम कोई भी लेट करना, दूजा दा फ्री दा नौकर हैगा। हां जी, ठीक है जी, कोई दिक्कत वाली गल नहीं। तुहानू एक बारी आना विचो पैणा है, ठीक है जी। व्याह आपां इहदा करांगे अगले साल। अच्छा जी, ते या 6वें महीने तो बाद योग बनूगा। अच्छा, 6वें महीने दी 20 तरीक तो बाद। 20 तरीक तो बाद रिश्ता हो जाऊगा। देखो जी, मेरी गल सुन लो। हां ली तां कोई गल नहीं, कोई ऐसी नहीं हैगी। इहदा हाले मन है नहीं। 6वें महीने दी 15 तरीक तो 20 तरीक तो बाद देखियो की कहिंदा है। बस इहदा मन किते होर तां नहीं है, देखो थोड़ा जिहा। मेरी गल सुन लो, शिकारी तां कई जगह हैगा। हां जी, मेरी गल गुस्सा ना करियो।
ਨਹੀਂ ਠੀਕ ਹੈ। ਤੁਹਾਡੀਆਂ ਦੀਵਾਰਾਂ 'ਚ ਕਈ ਜਗ੍ਹਾ ਕਰੈਕ ਹੈ, ਕਈ ਜਗ੍ਹਾ ਤੋਂ ਕਲੀ ਲੱਥੀ ਹੋਈ ਹੈ। ਹਾਂਜੀ ਤੁਸੀਂ ਪਿਓ ਪੁੱਤ ਮਿਹਨਤੀ ਬਹੁਤ ਹੋ, ਹਾਂਜੀ ਹਾਂਜੀ, ਲੇਕਿਨ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਹਲੇ ਟਾਈਮ ਹੈ ਨੀਗਾ। ਹਾਂਜੀ ਉਹ ਨਹੀਂ ਹੈਗਾ ਵੀ ਇਹਨੇ ਪੱਕਾ ਕਿਤੇ ਡੁੱਲਿਆ ਹੋਇਆ ਵੀ ਇੱਥੇ ਹੀ ਹੋਣਾ ਮੇਰਾ, ਨਹੀਂ ਮੈਂ ਲੁਧਿਆਣੇ ਤੋਂ ਤੁਹਾਡੇ ਕੋਲ ਆਊਂਗਾ, ਇੱਕ ਵਾਰੀ ਮੈਨੂੰ ਆਪਾ ਦੱਸੋ ਥੋੜਾ ਜਿਹਾ ਸੈਟਿੰਗ ਹੋ ਗਈ ਇਹ ਨਾ। ਮੇਰੀ ਗੱਲ ਸੁਣੋ, ਮੈਂ ਲੰਮੀ ਗੱਲ ਨਹੀਂ ਕਰ ਸਕਦਾ ਨਾ ਮੈਂ ਕਰਾਂ, ਮੈਂ ਤੁਹਾਨੂੰ ਇਹ ਕਹਿਤਾ ਕਿ 6 ਮਹੀਨੇ ਤੋਂ ਬਾਅਦ ਇਹਦਾ ਵਿਆਹ ਹੋਣਾ। ਅੱਛਾ ਜੀ, ਜੈ ਸ਼੍ਰੀ ਰਾਮ। ਹੈਲੋ, ਜੈ ਸ਼੍ਰੀ ਰਾਮ ਬਣ ਜੀ, ਡੇਟ ਆਫ ਟਾਈਮ ਬੋਲੋ ਵੀ ਜੀ। 23 ਜਨਵਰੀ 1993। 23 ਜਨਵਰੀ 1993। ਟਾਈਮ ਜੀ 3 ਵਜੇ ਦੁਪਹਿਰ ਦੇ ਜੀ। ਕੀ ਪੁੱਛਣਾ ਜੀ? ਮੈਂ ਬਾਹਰਲਾ ਨਹੀਂ ਬਣਦਾ ਜੀ, ਮੈਂ ਬਾਹਰਲਾ ਬਣਾਉਣਾ ਚਾਹੁੰਦਾ ਜੀ। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਨੂਰ ਮਹਿਲ ਤੋਂ ਜੀ। ਕੀ ਕਰਦੇ, ਕੀ ਹੋ ਤੁਸੀਂ? ਮੈਂ ਜੀ ਦਾਲ ਦਾ ਕੰਮ ਕਰਦਾ ਜੀ। ਹਾਂਜੀ, ਤਰੀਆ ਬੰਨਣ ਦਾ ਕੰਮ ਕਰਦਾ ਜੀ। ਦੇਖ ਹਲੇ ਤਾਂ ਕੋਈ ਤੇਰਾ ਯੋਗ ਨਹੀਂ ਬਣਦਾ, ਨਾ ਤੇਰਾ ਮਨ ਕਿਤੇ ਟਿਕਦਾ ਹੈ ਜੀ, ਠੀਕ ਹੈ, ਨਾ ਸਿਹਤ ਠੀਕ ਰਹਿੰਦੀ ਹੈ। ਹਾਂਜੀ ਹਲੇ ਕੋਈ ਯੋਗ ਨਹੀਂ ਬਣਨਾ, ਠੀਕ ਹੈ ਜੀ, ਆਸ਼ਕੀ ਤੋਂ ਦੂਰ ਰਹਿਣਾ ਜੀ, ਠੀਕ ਹੈ ਜੀ। 2020 ਦੇ ਮਈ ਤੋਂ ਬਾਅਦ ਬਣਨਾ, ਠੀਕ ਹੈ ਜੀ। ਜੇ ਪਹਿਲੇ ਬਣ ਵੀ ਗਿਆ ਛੋਟੇ ਮੁਲਕ ਦਾ ਬਣੂਗਾ, ਪਰ ਬਣੂਗਾ ਬੜਾ ਔਖਾ, ਪੈਸੇ ਵੀ ਖਰਾਬ ਹੋ ਸਕਦੇ, ਠੀਕ ਹੈ, ਕਿਉਂਕਿ ਛੋਟੇ ਮੁਲਕ 'ਚ ਤੈਨੂੰ ਪਤਾ 1,75,000 ਦੀ ਮਾਰ ਹੈ, ਪਰ ਤੁਹਾਡੇ ਵਾਸਤੇ 1,75,000 ਵੀ ਬਹੁਤ ਵੱਡਾ ਹੈ, ਠੀਕ ਹੈ ਨਾ। ਇਸ ਕਰਕੇ ਪਹਿਲੇ ਤਾਂ ਤੂੰ ਆਵਾਰਾਗਰਦੀ ਛੱਡ, ਬਿਲਕੁਲ ਸਿਹਤ ਦਾ ਧਿਆਨ ਰੱਖ, ਠੀਕ ਹੈ ਜੀ। ਰੋਟੀ ਰਸੋਈ 'ਚ ਖਾਣੀ, 2 ਆੜੀਆਂ ਗਿਟਕਾ 'ਚ ਸੁਰਮਾ ਭਰ ਕੇ ਜ਼ਮੀਨ 'ਚ ਦਬਾਉਣਾ। ਹਾਂਜੀ, ਕਾਲੇ ਮਾਂ ਗੁਰਦੁਆਰੇ ਦਾਨ ਦੇਣੇ ਸ਼ਨੀਵਾਰ ਨੂੰ, ਠੀਕ ਹੈ ਜੀ। ਇਹ 1-2 ਵਾਰੀ ਦੇ, ਤੇਰੇ ਕੰਮ ਦੀ ਸੈਟਿੰਗ ਪਹਿਲੇ ਕਰ, ਜਿਹੜਾ ਬੰਦਾ ਲੈ ਕੇ ਜਾਂਦਾ ਪੈਸੇ ਅਗਲਾ ਖਰਚ ਦੇਵੇ, ਬਾਅਦ ਚੋਂ ਕੱਟ ਲਵੇ ਆਪਦੇ ਕੋਲੋਂ, ਹਲੇ ਪੈਸੇ ਨਾ ਲਾ ਬੈਠੀ, ਠੀਕ ਹੈ ਜੀ। ਜੈ ਸ਼੍ਰੀ ਰਾਮ। ਹੈਲੋ, ਹੈਲੋ, ਹਾਂਜੀ, ਡੇਟ ਆਫ ਟਾਈਮ ਬੋਲੋ। ਟਾਈਮ ਜੀ 2 ਮਈ 1985। ਜਨਮ ਦਾ ਟਾਈਮ? ਜਨਮ ਦਾ ਟਾਈਮ 11:10 ਰਾਤ। ਹਾਂਜੀ ਕੀ ਪੁੱਛਣਾ ਜੀ? ਪੁੱਛਣਾ ਜੀ, ਮੈਂ ਜੀ ਆਪਣਾ ਡਰਾਈਵਿੰਗ ਕਰਦਾ ਜੀ, ਛੋਟਾ ਸੀ ਹੈ ਮੇਰੇ ਕੋਲ। ਅੱਛਾ ਜੀ, ਸਰ ਜਦੋਂ ਮੈਂ ਮਤਲਬ ਮੈਂ ਪੈਸੇ ਬਹੁਤ ਕਮਾਉਂਦਾ। ਮੈਨੂੰ ਬੋਲਣ ਦਾ ਚੁੱਪ ਰੋ, ਮੈਂ ਦੱਸਦਾ ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਮੈਂ ਅੰਮ੍ਰਿਤਸਰ ਤੋਂ ਜੀ। ਪਹਿਲੀ ਗੱਲ ਤਾਂ ਇਹ ਕਿ ਤੇਰਾ ਸਰੀਰ ਜ਼ਿਆਦਾ ਅੱਛਾ ਨਹੀਂ ਰਹਿੰਦਾ। ਹਾਂਜੀ ਹਾਂਜੀ, ਤੂੰ ਕੰਮ ਕਰਦਾ ਮੂਡ ਦੇ ਨਾਲ। ਹਾਂਜੀ, ਪਹਿਲੀ ਗੱਲ ਤਾਂ ਮੱਥੇ ਤੇੜੀਆਂ ਕੱਢੋ, ਖੁਸ਼ ਜ਼ਿਆਦਾ ਰਹਿਣਾ, ਮੱਥੇ ਵੱਟ ਨਹੀਂ ਪਾਣਾ, ਧਾਰਮਿਕ ਸਥਾਨ ਦੇ ਨਾਲ ਪਾੜ ਪੂਜਾ ਨਹੀਂ ਕਰਨੀ, ਠੀਕ ਹੈ। ਜਿੰਨਾ ਜਲਦੀ ਉੱਠੇਗਾ ਲੋਹੇ ਦਾ ਕੜਾ ਪਾਏਗਾ, ਨਹਾਉਣ ਤੋਂ ਪਹਿਲੇ ਨਹਾਉਣ ਤੋਂ ਬਾਅਦ ਤੇਲ ਮਲੇਗਾ, ਤੈਨੂੰ ਫਾਇਦਾ ਹੋਊਗਾ, ਠੀਕ ਹੈ। ਘਰਦਿਆਂ ਨੂੰ ਖੁਸ਼ ਰੱਖਣਾ ਸਭ ਤੋਂ ਜ਼ਿਆਦਾ, ਠੀਕ ਹੈ। ਹਰੇਕ ਬੰਦਾ ਤੇਰੇ ਤੋਂ ਦੁਖੀ ਹੈ ਘਰ ਦਾ, ਲੇਕਿਨ ਤੇਰੇ ਮੂੰਹ ਤੇ ਕੋਈ ਨਹੀਂ ਕਹਿੰਦਾ, ਤੈਨੂੰ ਹਰੇਕ ਬੰਦਾ ਪਿਆਰ ਕਰਦਾ, ਤੇ ਤੇਰਾ ਵੀ ਹੱਕ ਬੰਦਾ ਪਿਆਰ ਕਰਨ ਦਾ, ਠੀਕ ਹੈ। ਕੋਈ ਕੁਛ ਨਹੀਂ ਕਰਨ ਦੀ ਜ਼ਰੂਰਤ, ਤੈਨੂੰ ਸਿੰਪਲ ਪਾਏ ਦੱਸਦੇ 2 ਵਾਰੀ ਬੁਰਸ਼ ਕਰਨਾ, ਠੀਕ ਹੈ। ਜੈ ਸ਼੍ਰੀ ਰਾਮ। ਹੈਲੋ, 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 ਹਾਂਜੀ ਹਾਂਜੀ, ਅਨਿਲ ਮਲਹੋਤਰਾ ਬੋਲ ਰਿਹਾ ਜੀ। ਡੇਟ ਆਫ ਟਾਈਮ ਬੋਲੋ। 9 ਦਸੰਬਰ। ਹਾਂਜੀ, 9 ਦਸੰਬਰ 1988। ਜਨਮ ਦਾ ਟਾਈਮ? 3:45 PM। ਸ਼ਾਮ ਦੇ? ਹਾਂਜੀ ਹਾਂਜੀ। ਕੀ ਪੁੱਛਣਾ ਜੀ? ਅੰਮ੍ਰਿਤਸਰੋਂ। ਕੀ ਪੁੱਛਣਾ ਜੀ? ਸਰ ਆਪਣੇ ਬਾਰੇ ਪੁੱਛਣਾ ਜੀ, ਬਿਜ਼ਨਸ ਬਾਰੇ ਥੋੜਾ ਬਹੁਤ। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਅੰਮ੍ਰਿਤਸਰ। ਅੰਮ੍ਰਿਤਸਰ, ਇੱਕ ਮਿੰਟ ਜੀ, ਬਿਜ਼ਨਸ ਕਾਹਦਾ ਕਰਦੇ ਹੋ? ਸਵੀਟ ਸ਼ੋਪ। ਅੱਛਾ, ਮੈਨੂੰ ਇੱਕ ਚੀਜ਼ ਦੱਸੋ, 2008 ਤੋਂ ਲੈ ਕੇ 2011 ਤੱਕ ਕੰਮ ਘਟਿਆ ਸੀ? ਹਾਂਜੀ। ਅੱਛਾ ਜੀ, ਹੁਣ ਟੈਨਸ਼ਨ ਵਧੀ ਹੋਈ ਹੈ ਪਿਛਲੇ 2017 ਤੋਂ? ਕੰਮ ਘਟਿਆ ਹੈ। ਠੀਕ ਹੈ। ਹਰੀ ਮੂੰਗੀ 2-3 ਵਾਰੀ ਦਾਨ ਦੇਣੀ ਹੈ, ਜਦੋਂ ਮਰਜ਼ੀ ਕਿ ਬੁੱਧਵਾਰ ਨੂੰ। ਅੱਛਾ, ਹਨੂਮਾਨ ਦੀ ਮੂਰਤੀ ਤੇ ਚਮੇਲੀ ਦਾ ਤੇਲ, ਸੰਦੂਰ ਤੇ ਮਿੱਠਾ ਪਾਨ। ਸ਼ੁੱਕਰਵਾਰ ਨੂੰ ਚਿੱਟੀ ਚੀਜ਼ ਦਾ ਦਾਨ ਦੇਣਾ, ਬਰਫੀ ਜਾਂ ਦਹੀਂ ਜਾਂ ਚੀਨੀ, ਠੀਕ। ਇਹ 4-3 ਉਪਾਏ ਦੱਸੇ ਕਰਨੇ ਤੁਸੀਂ ਪਹਿਲੇ, ਠੀਕ। ਤੇ ਘਰ ਦੇ ਵਿੱਚ ਕਿਸੇ ਨਾਲ ਕਲੇਸ਼ ਨਹੀਂ ਰੱਖਣਾ। ਹਾਂਜੀ। ਸੂਰਜ ਨੂੰ ਜਲ ਦੇਣਾ। ਹਾਂਜੀ। ਇਹ ਸਿੰਪਲ ਜੇ ਉਪਾਏ ਕਰਕੇ 1-1.5 ਮਹੀਨੇ 'ਚ ਕੀ ਫਾਇਦਾ ਹੁੰਦਾ, ਫਾਇਦਾ ਹੋਵੇ ਤਾਂ ਮੇਰੇ ਕੋਲ ਜਾਣਾ, ਨਹੀਂ ਹੋਵੇ ਤਾਂ ਨਹੀਂ, ਠੀਕ। ਜੈ ਸ਼੍ਰੀ ਰਾਮ। ਹੈਲੋ।
हेलो हाँ जी हाँ जी डेट और टाइम बोलो। हाँ जी 6 अप्रैल 6 अप्रैल एक मिनट जी 6 अप्रैल 1995 जन्म का टाइम 3:15 ਦੇ ਵਿੱਚ ਵਿੱਚ ਰਾਤ ਦਾ ਕਿ ਦੁਪਹਿਰ ਦਾ ਉਹ ਦੁਪਹਿਰ ਦਾ ਹਾਂਜੀ ਕੀ ਪੁੱਛਣਾ ਜੀ ਹਾਂਜੀ ਉਹ ਨਾ ਮੇਰੇ ਬੇਟਾ ਦੇਖੋ ਵੀ ਵਿਦੇਸ਼ ਦਾ ਕੰਮ ਬਣ ਜਾਏਗਾ ਵਿਦੇਸ਼ ਕਦੋਂ ਤੱਕ ਬਣੇਗਾ ਇਹਦਾ ਕੰਮ ਕਿਹੜੀ ਜਗ੍ਹਾ ਤੋਂ ਬੋਲਦੇ ਹੋ ਇਹ ਜਲੰਧਰ ਤੋਂ ਕੀ ਕਰਦਾ ਕੀ ਪਿਆ ਬੱਚਾ ਹਾਂ ਕੁਛ ਨਹੀਂ ਕਰਦਾ ਪਿਆ ਉਹ ਦੋ ਵਾਰੀ ਆਈਲੈਟਸ ਕੀਤੀ ਪਰ ਬੈਂਡ ਨਹੀਂ ਆਉਂਦੇ ਪਏ ਹੁਣ ਵੀ ਕਰਦਾ ਪਿਆ ਪਿਛਲੀ ਵਾਰੀ 5 ਆਏ ਨੇ चंगे माड़े बंदे दी पहचान है नहीं गी प्यार नाल काम जिन्ना मर्जी ले लो पढ़ाई नूं देख के तैनूं मौत ही पै जांदी है खराब करी जो बच्चे बाहर जाने वाली गल है वह भी होजू काम ओना टेंशन लो तुसी एदा योग 2020 दे अप्रैल तक पिया है बाहर जाने दा आपां तुहानूं मैं दसूंगा बाहर किदां कोई जरूरी नहीं हुंदा कि आईलैस करके ही बच्चे नूं बाहर भेजना है यह तो आप आप दा दिमाग है हुण असी कहने हैं कि बच्चा पढ़ लिख के बाहर जाऊगा ए करूगा वो करूगा तकरीबन जिन्हें भी लोग बाहर बैठे है जिन्हें अज उम्र 40+ हैगी है वह सारे बंदे जेड़े गए है कोई घूम के गया कोई 2 नंबर च गया कोई किदां गया सारे अनपढ़ बंदे है कि उत्थे सैट नहीं होया फैमिलियां नहीं सैट कीतियां नहीं एदां ना पढ़ने जी इहदा वीजा लगा होया 10 साल दा मेरी नहीं गल समझे तुसी पागल हो उही तुहानूं मैं गल समझाना चाहना है हुण मेरा बेटा है प्लस टू की मैं उनु अगे पढ़ाने नहीं भेजना मैं उनु काम कराना जाके क्योंकि मेरी सोच कुछ होर है उत्थे पढ़िया ना पढ़िया कोई इन्नी लंबी चौड़ी गल नहीं हैगी लेकिन तुसी इनु 5.5 बैंड दवाओ उत्थे जाके इनु वर्क परमिट दवाओ तुहाडा इंडियन 7 लाख तो लैके 10 लाख रुपया लगना है महीने दे महीने 500 देना है 3000 रुपया 4000 रुपया महीना मुंडा कमाऊगा तुहाडा ठीक है जी वर्क परमिट तो बाद उस तो बाद पीआर पा देनी है बच्चा तुहाडा पक्का जो तुहानू की लोड़ है धक्के खाण दी तुसी 30 लाख रुपया पढ़ाई ते लाओगे ते जद नूं इह कमान लगूगा जद नूं इहनूं इहने कहणा मैं विआह कराणा ते अज बच्चे दी उम्र छोटी है जे काम करन लग जाऊ कीड़ा बन जाऊगा जिन्ने भी मकैनिक देख लो स्कूटर मकैनिक कार मकैनिक कोई भी देख लो जिन्ने बंदे घट पढ़े है उन्ने वधिया मिस्त्री बने है पर वो इंजीनियर नू फेल कर देंदे पढ़े लिखे नू जदों छोटी उम्र च कोई बच्चा काम करदा कीड़ा हुंदा हो मेरा जिंदगी दा बहुत तजर्बा है तुहाडे कोले वीजा लगे मैं यही गल तुहानू समझानी सी 2020 तक इहदा योग पिया है ठीक है तुसी इहनू आम बंदा सोचदा मैं आईलैस बच्चे नू करके भेजा करजा चक के भेजा मकान वेच देवां देखो ट्राई जे कर जिन्ने पैसे तुसी लाने इन्ने पैसे तुसी टूरिस्ट वीजे ते ला लो ना ते सोने ते सुहागा जांदे कमान ता लग गया कित्थों तुसी 3 साल दी वेट करोगे 3 साल पहले बच्चा कमाऊगा फिर उस तो वर्क परमिट पर 2 साल पाऊगा फिर जाके पक्का होगा तुहाडे ता 7-8 साल खराब हो गए ना असीं अप्रैल च भेजण दी सोचदे पए मेरे कोले आके गल करो मैं तुहानूं सारे रस्ते दे दूंगा जय श्री राम ठीक है जय श्री राम हैलो हेलो हेलो पंडित जी 12/1/1980 शामी 5 बजे 12/1/1980 शामी 5 बजे 1980 शामी 5 बजे हां जी केड़ी जगह तो जी ए गुरदासपुर तो हां जी की पूछना जी पंडित जी मेरी पहले दुकान ही रेडीमेड दी बंद हो गई मुड़ के मोटरसाइकिल का काम खोल दे वही बंद हो गया कोई काम सिर नहीं चढ़न दिया विल नहीं है घरे चिट्टा चिट्टा के काला ਚਿੱਟਾ ਦਾ ਨਾਲ ਲੋ ਅੱਜਕੱਲ ਚਿੱਟਾ ਬਹੁਤ ਫੜਦੇ ਪਏ ਆ ਹਾਂਜੀ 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 ਵੀਰ ਜੀ ਤੁਹਾਡਾ ਦਿਮਾਗ ਪੁੱਠਾ ਜ਼ਿਆਦਾ ਚੱਲਦਾ ਸਿੱਧਾ ਘੱਟ ਚੱਲਦਾ ਹਾਂਜੀ ਹਾਂਜੀ ਠੀਕ ਹੈ ਜੀ ਠੀਕ ਹੈ ਜੀ ਦੂਜੇ ਨੰਬਰ ਤੇ ਤੁਸੀਂ ਟੈਂਡਾਂ ਬਹੁਤ ਕਰਦੇ ਹੋ ਹਾਂਜੀ ਆਪਦਾ ਕੰਮ ਆਪ ਹੀ ਖਰਾਬ ਕਰ ਲੈਂਦੇ ਹੋ ਠੀਕ ਹੈ ਜੀ ਪੁੱਠੇ ਪਾਸੇ ਜ਼ਿਆਦਾ ਚੱਲਦਾ ਸਿੱਧੇ ਪਾਸੇ ਘੱਟ ਚੱਲਦਾ ਹਾਂਜੀ ਤੁਸੀਂ ਮੈਨੂੰ ਆਣ ਕੇ ਮਿਲਣਾ ਹੈ
ठीक है जी। बाकी एक चीज का ध्यान रखियो, मैं कई गल्लां कर जाना हुंदा, बदनामी तो बच के रहियो हुण, ठीक है जी। ते आपदा तुसी तुहाडा काम 2018 दे पंजवे महीने तों बाद जमे बंद हो गया, तुहाडा ध्यान ही है नहीं ते ना ही तुसी करना चाहुंदे हो, कमा लो जिन्ना मर्जी तुहानूं हुण। अच्छा जी, तुसी मैनूं आण के मिलो, कोई काम नहीं हले खोलना, पहले तुसी मैनूं आण के मिलना है बाहर दा। ਭਾਜੀ ਜਦੋਂ ਇੱਥੇ ਤੁਸੀਂ ਨਖੱਟੂ ਤੇ ਬਾਹਰ ਜਾ ਕੇ ਕੀ ਕਰ ਲੋਗੇ, ਪਹਿਲੇ ਗ੍ਰਹਿ ਠੀਕ ਕਰੋ ਆਪਦੇ। ਅੱਛਾ ਜੀ, ਬਾਲ ਕਿਹੜਾ ਜਹਾਜ਼ ਖੜਾ ਭੂਆ ਦਾ ਚੜ ਜਾਣਾ ਆਪਾਂ। ਜੈ ਸ਼੍ਰੀ ਰਾਮ। ਹੈਲੋ, ਨਮਸਕਾਰ ਸਰ, ਡੇਟ ਔਰ ਟਾਈਮ ਬੋਲੋ। ਹੈਲੋ, ਡੇਟ ਔਰ ਟਾਈਮ ਬੋਲੋ ਵੀਰ ਜੀ। ਜੀ ਮੁਕੇਸ਼ ਕੁਮਾਰ। ਡੇਟ ਔਰ ਟਾਈਮ ਬੋਲੋ ਭਈਆ। ਹਾਂਜੀ, ਮੈਂ परेशान बहुत हूँ, इसी के बारे में फोन किया था। अरे भैया मेरे को डेट ऑफ पता है तो बता दो, नहीं तो फोन बंद कर दो। 19/5। हेलो। हाँ जी, टीवी से दूर हो जाए मेरे भाई। 11/5/1988। जन्म का टाइम? दोपहर में 2:30 का टाइम है सर। कहाँ से बोल रहे हो? लुधियाना से बोल रहा हूँ, ट्रांसपोर्ट नगर से। एक घड़ा पानी में जल प्रवाह करना है बुधवार को। अच्छा जी। एक किसी के आगे मत बोला करो ज्यादा। हाँ जी। सूरज को जल देना, ठीक है जी। अभी कुछ टाइम तेरा ठीक शुरू है। अच्छा जी। जन्मदिन नहीं मनाना, ठीक है सर। और खाना जहाँ पे बनता है बैठ के वहाँ पे खाना, सूरज को जल देना। अभी टाइम आपका ठीक शुरू हो गया, घबराओ मत, काम करो। जय श्री राम। हेलो, नमस्कार जी। डेट और टाइम बोलो। 16 जनवरी जी। हाँ जी। 1979 जी। 79 सर। 79 कर देने जी। जन्म का टाइम? तकरीबन 9 बजे जी सर। सवेर का कि शाम का? सवेर का जी। की पूछना जी? मैं अपने काम बारे पूछना चाहता हूँ, की काम करिए जी। केड़ी जगह तो बोल दे हो? ਅਸੀਂ ਬਰਨਾਲਾ ਡਿਸਟ੍ਰਿਕਟ ਤੋਂ ਬੋਲਦੇ ਆ ਜੀ। ਕੰਮ ਕੀ ਕਰਦੇ ਹੋ? ਖੇਤੀ ਕਰਦੇ ਜੀ। ਹੁਣ ਕੰਮ ਕੀ ਕਰਨਾ ਹੈ? ਕੁਛ ਵੀ ਮਹਾਰਾਜ, ਜੋ ਵੀ ਤੁਹਾਨੂੰ ਵਧੀਆ ਲੱਗਦਾ ਉਹੀ ਦੱਸ ਦਿਓ ਜੀ। ਭਾਜੀ ਅੱਜ ਦੀ ਡੇਟ 'ਚ ਸਾਰੇ ਕੰਮ ਫੇਲ ਹੈ, ਠੀਕ ਹੈ ਜੀ। ਕੋਈ ਆਪਾਂ ਪੰਗਾ 2020 ਦੇ ਮਾਰਚ ਤੱਕ ਨਹੀਂ ਲੈਣਾ, ਠੀਕ ਹੈ ਜੀ। ਸਿਹਤ ਦਾ ਧਿਆਨ ਰੱਖਣਾ, ਠੀਕ ਹੈ ਜੀ। ਅਵਾਰਾ ਗਰਦੀ ਬਿਲਕੁਲ ਨਹੀਂ ਕਰਨੀ, ਠੀਕ ਹੈ ਜੀ। ਸਰੀਰ ਦਾ ਧਿਆਨ ਰੱਖਣਾ, ਪਿੱਪਲ ਤੇ ਜਲ ਚੜਾਉਣਾ, ਪਿੱਪਲ ਥੱਲੇ ਬੈਠਣਾ। चावल एक बार धार्मिक स्थान ते दान देने, रोटी रसोई खानी, जन्मदिन सेम डे दे विच नहीं मनाना, तांबे दे बर्तन दा रखा या पानी पीना, ठीक है जी। अगले साल काम चलूगा, इस साल कुछ नहीं, जे करांगे ते आपा रह जांगे, ठीक है जी। मारे किस काम दे जोग बन रहे जी? अगले साल आपा काम सोच बैठ के गल करांगे, ठीक है। हले वक्त भी तुहाडा माड़ा ते वैसे भी तुहानू पता है इस टाइम हरेक हालात हरेक बंदे दे माड़े, ठीक है। जय श्री राम। हेलो। हेलो, डेट और टाइम बोलो भी जी। 4/2000। एक मिनट जी, 4/2000। जन्म का टाइम? 8:30 शाम के। हाँ जी, की पूछना जी? मैं आपको फ्यूचर बारे पूछना है, मैं मारा भी बाहर जाना था, मैं नर्वस हो रहा था। बाहर जाना जी? हाँ जी, बाहर जाना है, मुझे मेरा ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਅੰਨੇ ਤੋਂ ਬੋਲਦੇ। ਇੱਕ ਤਾਂ ਜਲਦੀ ਉੱਠਿਆ ਕਰੋ, ਠੀਕ ਹੈ। ਇੱਕ ਕੰਮ ਵਾਲੇ ਪਾਸੇ ਹੱਥ ਮਾਰੋ, ਖਾਲੀ ਬਾਹਰ ਜਾ ਕੇ ਕਰੋਗੇ ਕੀ? ਇੱਕ ਝੂਠ ਨਹੀਂ ਬੋਲਣਾ, ਠੀਕ ਹੈ। ਇੱਕ ਸਰੀਰ ਦੀ ਸਫਾਈ ਰੱਖੋ। ਪਹਿਲੇ ਨੰਬਰ ਤੇ ਇਹ ਹੈ ਕਿ ਤੁਸੀਂ ਦਿਮਾਗ ਨੂੰ ਆਪਦੇ ਨੂੰ ਚਲਾਉਂਦੇ, ਸਾਰਾ ਹੀ ਟੇਢਾ ਮੇਢਾ ਹੋ, ਠੀਕ ਹੈ। ਸਿੱਧਾ ਦਿਮਾਗ ਚਲਾਓ, ਪੈਸਾ ਕਿਤੇ ਹਲੇ ਖਰਚ ਨਹੀਂ ਕਰਨਾ। ਅਗਲੇ ਸਾਲ ਜਾਓਗੇ ਐਤਕੀ 10ਵੇਂ ਮਹੀਨੇ ਤੋਂ ਬਾਅਦ, ਪਰ ਕੋਸ਼ਿਸ਼ ਕਰੋ ਕੋਈ ਦੋਸਤ ਦੇ ਥਰੂ ਜਾਓ, ਠੀਕ ਹੈ ਜੀ। ਦੋਸਤ ਦੇ ਥਰੂ ਜਾਓਗੇ ਚੰਗੇ ਰਹੋਗੇ, ਇਕੱਲੇ ਜਾਣ ਦੀ ਕੋਸ਼ਿਸ਼ ਕਰੋਗੇ ਪੈਸੇ ਖਰਾਬ ਹੋ ਜਾਊਗੇ, ਮਰ ਜਾਊਗੇ, ਠੀਕ ਹੈ ਜੀ। ਤੇ ਝੂਠ ਨਹੀਂ ਬੋਲਣਾ, ਨਹਾਉਣਾ ਜ਼ਿਆਦਾ, ਪਿੱਪਲ ਤੇ ਜਲ ਚੜਾਉਣਾ ਕਦੇ ਕਦੇ, ਠੀਕ ਹੈ। ਜੈ ਸ਼੍ਰੀ ਰਾਮ। ਹੈਲੋ। ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਪੰਡਿਤ ਜੀ। ਸਤਿ ਸ਼੍ਰੀ ਅਕਾਲ ਜੀ।
ਅਮਨਦੀਪ ਬੋਲ ਰਿਹਾ ਲੁਧਿਆਣੇ ਤੋਂ। ਹਾਂਜੀ ਮੇਰੇ ਡੇਟ ਆਫ ਬਰਥ ਹੈਗੀ 24 ਦਸੰਬਰ 1988। ਕਿਹੜੀ ਜਗ੍ਹਾ ਤੋਂ ਬੋਲਦੇ ਹੋ ਜੀ? ਲੁਧਿਆਣੇ ਤੋਂ ਜੀ, ਹੈਬੂਵਾਲ। 24 ਦਸੰਬਰ 1988। ਹਾਂਜੀ, ਸਵੇਰੇ 9:30 ਵਜੇ ਜਨਮ। ਹਾਂਜੀ ਕੀ ਪੁੱਛਣਾ ਜੀ? ਸਰ ਕੰਮ ਕਾਰ ਮੇਰਾ ਬਿਲਕੁਲ ਹੀ ਠੱਪ ਹੋਇਆ, ਪਹਿਲਾਂ ਚੱਲਦਾ ਸੀ, ਹੁਣ ਬਿਲਕੁਲ ਹੀ ਇੱਕ ਤਰ੍ਹਾਂ ਬੇਰੋਜ਼ਗਾਰ ਘਰੇ ਬੈਠਾ ਹੋਇਆ, ਕਿਤੇ ਕੁਛ ਚੱਲ ਨਹੀਂ ਰਿਹਾ। 9:00 ਕਿੰਨੇ ਮਿੰਟ ਜੀ? 9:30 ਤੇ ਜੀ। ਕੀ ਕੰਮ ਕਰਦੇ ਸੀ? ਮੈਂ ਪਹਿਲਾਂ ਸਕੂਲਾਂ ਦੇ ਟੂਰ ਟਾਰ ਅਰੇਂਜ ਕਰਦਾ ਸੀਗਾ। ਅੱਛਾ ਜੀ। ਹੋਟਲ ਦੀਆਂ ਤੇ ਬੱਸਾਂ ਦੀਆਂ ਬੁਕਿੰਗ ਕਰਦਾ ਹੁੰਦਾ ਸੀ ਤੇ ਬੱਚੇ ਘੁੰਮਣ ਫਿਰਨ ਜਾਂਦੇ ਉਹਨਾਂ ਦਾ। ਅੱਛਾ ਜੀ। ਹਾਂਜੀ ਦੇਖੋ ਜੀ ਵੀਰ ਜੀ, ਤੁਹਾਡਾ ਕੰਮ ਅਪ੍ਰੈਲ ਤੋਂ ਬਿਲਕੁਲ ਬੰਦ ਹੋ ਗਿਆ। ਅੱਛਾ ਜੀ, 2018 ਤੋਂ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ। ਹਾਂਜੀ ਤੁਸੀਂ ਆ ਕੇ ਮਿਲੋ, ਤੁਹਾਡਾ ਤਾਂ ਮਨ ਜਿਸ ਕੰਮ ਨੂੰ ਵੀ ਤੁਸੀਂ ਤੁਰਦੇ ਹੋ, ਤੁਹਾਡਾ ਕੰਮ ਸਕੀਮ ਬਣਾਉਣ ਤੋਂ ਪਹਿਲੇ ਠੱਪ ਹੋ ਜਾਂਦਾ। ਬਿਲਕੁਲ ਜੀ ਹੁੰਦੀ ਹੈ। ਤੁਸੀਂ ਮੈਨੂੰ ਆਣ ਕੇ ਮਿਲਣਾ ਹੈ, ਘਰ ਦੇ ਬਾਹਰ ਝਾੜੂ ਲਗਾਉਣਾ ਹੈ। ਠੀਕ ਹੈ ਜੀ। ਕੱਚਾ ਅਦਰਕ ਖਾਣਾ ਹੈ। ਠੀਕ ਹੈ ਜੀ। ਜਿੱਦਾਂ ਆਪਾਂ ਸਲਾਦ ਕਰ ਲੈਂਦੇ ਨਾ ਬਰੀਕ ਬਰੀਕ। ਹਾਂਜੀ ਹਾਂਜੀ। ਕੱਚਾ ਅਦਰਕ ਖਾਣਾ ਹੈ, ਨਹਾਉਣ ਤੋਂ ਬਾਅਦ ਕੱਚਾ ਦੁੱਧ ਮਲਣਾ ਸਰੀਰ ਤੇ। ਸਰੀਰ ਤੇ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਉਸ ਤੋਂ ਬਾਅਦ ਤੁਸੀਂ ਮੈਨੂੰ ਆਣ ਕੇ ਮਿਲਣਾ, ਕੋਈ ਰਸਤਾ ਕੱਢ ਦੂੰਗਾ। ਬਹੁਤ ਟਾਈਮ ਖਰਾਬ ਹੈ ਤੁਹਾਡਾ। ਬਿਲਕੁਲ ਬਹੁਤ ਖਰਾਬ ਟਾਈਮ ਹੈ, ਜਿੱਦਾਂ ਜਾਣਾ ਕਲੇਸ਼ ਬਦਨਾਮੀ ਬਹੁਤ ਹੋ ਰਹੀ। ਮੈਂ ਕਹਿੰਦਾ ਵੀਰ ਜੀ ਮੈਂ ਤੁਹਾਨੂੰ ਗੱਲਾਂ ਟੀਵੀ ਤੇ ਨਹੀਂ ਕਰ ਸਕਦਾ। ਬਿਲਕੁਲ ਜੀ, ਤਾਂ ਹੀ ਤੁਹਾਨੂੰ ਮੈਂ ਬੁਲਾਇਆ। ਠੀਕ ਹੈ ਜੀ। ਗੱਲ ਜੇ ਮੈਂ ਗਲਤ ਕੀਤੀ ਤਾਂ ਦੱਸੋ। ਨਾ ਨਾ ਜੀ ਬਿਲਕੁਲ ਸਹੀ ਹੈ। ਤੁਸੀਂ ਆਪਦੀ ਕੁੰਡਲੀ ਲਿਜਾ ਕੇ ਕਿਸੇ ਅੱਗੇ ਰੱਖ ਦਿਓ। ਹਾਂਜੀ। ਅਸੀਂ ਜਦੋਂ ਕੁੰਡਲੀ ਚੈੱਕ ਕਰਦੇ ਆ ਨਾ। ਹਾਂਜੀ। ਕਿਉਂਕਿ ਉਦੋਂ ਬੰਦਾ ਦੇਖਦਾ ਕਿ ਤੁਹਾਨੂੰ ਕੁਛ ਦੱਸੂ ਨਾ, ਤੁਹਾਨੂੰ ਪੁੱਛੂ। ਅਸੀਂ ਕਿਸੇ ਨੂੰ ਕੁਛ ਨੀ ਪੁੱਛਣਾ, ਅਸੀਂ ਤੁਹਾਨੂੰ ਪਰਫੈਕਟ ਦੱਸ ਦੇਣਾ ਕਿੱਥੋਂ ਤੋਂ ਤੁਹਾਡਾ ਟਾਈਮ ਮਾੜਾ ਸ਼ੁਰੂ ਹੋਇਆ, ਕਦੋਂ ਕਦੋਂ ਕਿਹੜੇ ਉਪਾਅ ਕਰਨਾ ਤੁਹਾਡਾ ਠੀਕ ਹੋਊਗਾ, ਕੀ ਪਾਉਣਾ ਪਊਗਾ ਤੁਹਾਨੂੰ, ਔਰ ਕਿਹੜੀ ਦਿਸ਼ਾ ਚ ਕੰਮ ਕਰਨਾ ਪਊਗਾ, ਹੁਣ ਕੰਮ ਕੀ ਕਰਨਾ ਪਊਗਾ। ਦੇਖੋ ਉਹੀ ਤੁਸੀਂ ਬੰਦੇ ਹੋ। ਹਾਂਜੀ। ਹਰੇਕ ਬੰਦੇ ਦੀ ਦਿਨੋ ਦਿਨ ਕੰਮ ਚ ਨੌਲੇਜ ਵਧਦੀ ਆ, ਘਟਦੀ ਨੀ। ਬਿਲਕੁਲ। ਤੇ ਤੁਸੀਂ ਬਿਲਕੁਲ ਫੇਲ ਹੋ ਗਏ। ਬਿਲਕੁਲ ਫੇਲ ਹੋ ਗਿਆ ਜੀ। ਹਾਂ। ਔਰ ਅੱਜ ਦੀ ਡੇਟ ਚ ਮੇਰੇ ਕੋਲ ਕੋਈ ਬੰਦਾ ਆਉਂਦਾ ਨਾ ਕੰਮ ਕਰਨਾ, ਮੈਂ ਕਿਸੇ ਨੂੰ ਸਲਾਹ ਪੈਸੇ ਲਾਉਣ ਦੀ ਨੀ ਦਿੰਦਾ। ਹਾਂਜੀ। ਕਿਉਂਕਿ ਮੇਰੀ ਜਨਰਲ ਨੌਲੇਜ ਬਹੁਤ ਹੈ। ਅੱਜ ਦੀ ਡੇਟ ਦੇ ਵਿੱਚ ਕੋਈ ਬੰਦਾ ਸੌਖਾ ਨੀ ਹੈਗਾ, ਪੈਸੇ ਜਿੱਥੇ ਮਰਜ਼ੀ ਲਾ ਲਓ। ਬਿਲਕੁਲ ਡਰਦਾ ਹੈ ਬੰਦਾ, ਪੈਸੇ ਪਹਿਲੀ ਗੱਲ ਹੁੰਦੇ ਹੁੰਦੇ ਲਾ ਕੇ ਫਸਾਉਣ ਦਾ ਡਰ ਰਹਿੰਦਾ ਬੰਦੇ ਨੂੰ, ਤੇ ਮੈਂ ਰਹਿ ਦਿੰਦਾ ਸਹੀ। ਪਰ ਇਹ ਜੇ ਪੈਸੇ 2000 ਦਾ 500 ਦਾ ਨੋਟ ਆਇਆ, ਇਹਨੇ ਲੋਕਾਂ ਨੂੰ ਸਾਰੇ ਲਿਆ ਕੇ ਰੋਡ ਤੇ ਖੜੇ ਕਰਤਾ। ਬਿਲਕੁਲ ਜੀ, ਜੇ ਕੋਈ ਬੰਦਾ ਹੋਵੇ, ਮੇਰੀ ਗੱਲ ਨੀ ਗਲਤ ਹੈਗੀ। ਬਿਲਕੁਲ ਜੀ, ਰਾਈਟ ਹੈ ਤੁਹਾਡੀ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਹੈਲੋ। ਹੈਲੋ। ਹਾਂਜੀ ਪੰਡਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। 1/10/1967। ਹਾਂਜੀ 1/10/1967। ਜਨਮ ਦਾ ਟਾਈਮ? ਜਨਮ ਟਾਈਮ ਸ਼ਾਮ ਦਾ ਜੇ ਪਤਾ ਨੀ, ਹੁਣ ਟਾਈਮ ਦਾ ਤਾਂ ਪਤਾ ਨੀ ਆ। ਕੀ ਪੁੱਛਣਾ ਜੀ? ਹਾਂਜੀ ਬਾਹਰ ਦਾ ਪੁੱਛਣਾ ਸੀਗਾ, ਬਾਹਰ ਕਾਗਜ਼ ਲਾਏ ਹੋਏ ਆ ਅਮਰੀਕਾ ਚ। ਕਿੰਨੇ ਸਾਲ ਹੋ ਗਏ? 4-5 ਸਾਲ ਹੋ ਗਏ ਆ। ਅੱਛਾ ਜੀ। ਹਾਂਜੀ ਤੋਂ ਨਿਕਲਣ ਨੀ ਡਏ ਹੈਗੇ ਸਾਰੇ ਭੈਣ ਭਰਾ। ਦੇਖੋ ਜੀ ਆਰਾਮ ਨਾਲ ਬੈਠੇ ਰਹੋ, ਨਾ ਅੱਜ ਨਿਕਲਣ ਨਾ 2 ਸਾਲ ਨਿਕਲਣ, 7 ਸਾਲ ਆਰਾਮ ਨਾਲ ਬੈਠੇ ਰਹੋ। ਅੱਛਾ ਜੀ। ਕੋਈ ਹਲੇ ਯੋਗ ਨੀ ਬਣਦਾ। ਠੀਕ ਹੈ ਜੀ। ਠੀਕ ਹੈ ਜੀ। ਬਾਕੀ ਇਹ ਹੈ ਕੋਈ ਤੁਸੀਂ ਹੋਰ ਕੰਟਰੀ ਦੇ ਵਿੱਚ ਜੇ ਬਣਾਉਣਾ ਚਾਹੁੰਦੇ ਹੋ ਤੇ ਉਹ ਤੁਸੀਂ ਆਪਦੇ ਬਲਬੂਤੇ ਤੇ ਬਣਾ ਸਕਦੇ ਹੋ, ਜਾ ਸਕਦੇ ਹੋ। 2021 ਦੇ 10ਵੇਂ ਮਹੀਨੇ ਤੱਕ ਯੋਗ ਹੈ ਉਸ ਮੁਲਕ ਦੇ ਵਿੱਚ ਜਿੱਥੇ ਤੁਸੀਂ ਅਪਲਾਈ ਕੀਤਾ, ਆਰਾਮ ਨਾਲ ਬੈਠੇ ਰਹੋ 10 ਸਾਲ। ਜੈ ਸ਼੍ਰੀ ਰਾਮ। ਹੈਲੋ। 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 ਡੇਟ ਆਫ ਟਾਈਮ ਬੋਲੋ ਵੀਰ ਜੀ। 29 ਅਕਤੂਬਰ ਭਾਈ। 29 ਅਕਤੂਬਰ ਸਵੇਰੇ 4 ਵਜੇ। ਟੀਵੀ ਤੋਂ ਦੂਰ ਹੋ ਜਾਓ। 29 ਅਕਤੂਬਰ 1900। ਹਾਂਜੀ 69 ਜੀ। 69। ਹਾਂਜੀ। ਜਨਮ ਦਾ ਟਾਈਮ? ਜਨਮ ਸਵੇਰ ਦਾ ਟਾਈਮ ਹੈ ਜੀ, ਜਲੰਧਰ ਦਾ। ਸਵੇਰੇ ਕਿੰਨੇ ਕੁ ਵਜੇ? 4 ਵਜੇ ਬਾਈ। ਹਾਂਜੀ ਕੀ ਪੁੱਛਣਾ ਜੀ? ਕਾਫੀ ਪੁੱਛਣਾ ਜੀ। ਕੀ ਕੰਮ ਕਰਦੇ ਹੋ? ਕੱਪੜੇ ਦੀ ਫੇਰੀ ਲਾਈ ਜੀ। ਫੇਰੀ ਕਾਹਤੇ ਲਾਉਂਦੇ ਹੋ? ਰੇੜੀ ਤੇ ਲਾਈ ਜੀ। ਸਭ ਤੋਂ ਪਹਿਲੇ ਨੰਬਰ ਤੇ ਤੁਹਾਡੇ ਚੱਪਲ ਨਹੀਂ ਕਦੇ ਪਾਈ ਹੋਣੀ ਚਾਹੀਦੀ। ਚੱਪਲ? ਹਾਂਜੀ। ਅੱਛਾ। ਬੂਟ ਪਾਣੇ ਹੈ। ਹਾਂਜੀ। ਪੈਰਾਂ ਦੇ ਨੋ ਵੱਡੇ ਨਹੀਂ ਰੱਖਣੇ। ਹਾਂਜੀ। ਨਹਾਣਾ ਦਿਹਾੜੀ ਵਿੱਚ 2 ਵਾਰੀ ਆ, ਸਰਦੀਆਂ ਚ ਗਰਮੀਆਂ ਚ 4 ਵਾਰੀ। ਅੱਛਾ ਜੀ। ਬਗੈਰ ਜੋੜ ਤੋਂ ਚਾਂਦੀ ਦਾ ਕੜਾ। ਬਗੈਰ ਜੋੜ ਤੋਂ ਚਾਂਦੀ ਦਾ ਕੜਾ। ਹਾਂਜੀ।
ਸਰਦਾਰ ਹੋ ਕੇ ਮੋਨੇ ਹੋ ਮੋਨੇ ਜੀ ਸਿਰ ਦਿਹਾੜੀ ਵਿੱਚ ਦੋ ਤਿੰਨ ਵਾਰੀ ਬਣਾ ਮੂੰਹ ਧੋਣਾ ਹੈ ਹਾਂਜੀ ਮੱਛਲੇ ਨੂੰ ਆਟਾ ਪਾਣਾ ਕਦੇ ਕਦੇ ਅੱਛਾ ਜੀ ਆਪਦੇ ਘਰ ਦੇ ਨਾਲ ਝੂਠ ਨਹੀਂ ਬੋਲਣਾ ਹਾਂਜੀ ਕੱਪੜੇ ਰੋਜ਼ ਬਦਲਨੇ ਆ ਇਹ ਅਪਾਏ ਕਰਨ ਨਾਲ ਤੁਹਾਨੂੰ ਫਾਇਦਾ ਹੋਊਗਾ ਤੇ ਘਰ ਦਾ ਬਨੇਰਾ ਥੜੀ ਕੋਈ ਟੁੱਟੀ ਨਾ ਹੋਵੇ ਠੀਕ ਹੈ ਜੀ ਤੇ 2021 ਦੇ ਵਿੱਚ ਮੈਨੂੰ ਜਨਵਰੀ ਚ ਯਾਦ ਜ਼ਰੂਰ ਕਰ ਲਈਓ ਜਨਵਰੀ ਤੋਂ ਬਾਅਦ ਟਾਈਮ ਤੁਹਾਡਾ ਮਾੜਾ ਸ਼ੁਰੂ ਹੋਊਗਾ ਜੈ ਸ਼੍ਰੀ ਰਾਮ ਹੈਲੋ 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 ਹਾਂਜੀ ਡੇਟ ਆਫ ਟਾਈਮ ਬੋਲੋ ਜੀ 28/8/1991 ਇੱਕ ਮਿੰਟ ਜੀ 28/8/1991 11:20 ਟਾਈਮ ਸੀ ਸ਼ਾਮ ਦੇ 4:20 ਸ਼ਾਮ ਦੇ ਹਾਂਜੀ ਹਾਂਜੀ ਕੀ ਪੁੱਛਣਾ ਜੀ ਕੰਮ ਕਰਦੇ ਦਾ ਵਿਆਹ ਦਾ ਪੁੱਛਣਾ ਜੀ ਕਿਹੜੀ ਜਗ੍ਹਾ ਤੋਂ ਬੋਲਦੇ ਹੋ ਲੁਧਿਆਣੇ ਬੋਲਦੇ ਲੜਕਾ ਕਿ ਲੜਕੀ ਲੜਕਾ ਇੱਕ ਮਿੰਟ ਜੀ ਵਿਆਹ ਦਾ ਯੋਗ ਇਹਦਾ ਬੰਦਾ ਸੀ 2015 ਤੋਂ ਲੈ ਕੇ 2018 ਤੱਕ ਦੋ ਯੋਗ ਇਹਦੇ ਲੰਘ ਚੁੱਕੇ ਹੁਣ ਜਿੱਥੇ ਗੱਲ ਚਲਾਓਗੇ ਰੁਕ ਜਾਊਗੀ ਠੀਕ ਹੈ ਜੀ ਤੇਵਾ ਮੇਲ ਕੇ ਸ਼ਾਦੀ ਕਰਨੀ ਹੈ ਬਗੈਰ ਜੋੜ ਤੋਂ ਚਾਂਦੀ ਦਾ ਕੜਾ ਪਾਉਣਾ ਜੇ ਤੁਸੀਂ ਇਹ ਸ਼ਹਿਰ ਛੱਡ ਕੇ ਕਿਸੇ ਹੋਰ ਸ਼ਹਿਰ 'ਚ ਕੰਮ ਕਰੂਗਾ ਇਹਨੂੰ ਜ਼ਿਆਦਾ ਫਾਇਦਾ ਹੋਊਗਾ ਜਲਦੀ ਉੱਠਣਾ ਕੀਕਰ ਦੀ ਦਾਤਨ ਕਰਨੀ ਛੋਲੇ ਦਾਲ ਇੱਕ ਦੋ ਵਾਰੀ ਦਾਨ ਦੇਣੀ ਫਿਰ ਮਹੀਨੇ ਬਾਅਦ ਮੈਨੂੰ ਆ ਕੇ ਮਿਲਣਾ ਵੀਰਵਾਰ ਨੂੰ ਹੈਲੋ ਹਾਂਜੀ ਮੈਂ ਕਿਹਾ ਵਿਆਹ ਹੋਇਆ ਸੀ ਪਹਿਲੇ ਫਿਰ ਤਲਾਕ ਹੋ ਗਿਆ ਸੀ ਮੈਂ ਕੀ ਕਹਿ ਕੇ ਹਟਿਆ ਟੇਵਾ ਮਿਲ ਕੇ ਦੀ ਸ਼ਾਦੀ ਕਰਨੀ ਹੈ ਤੁਸੀਂ ਟੇਵਾ ਮਿਲਿਆ ਨਹੀਂ ਹੋ ਔਰ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ ਨਹੀਂ ਮੈਂ ਦੱਸਦਾ ਵੀਰ ਜੀ ਕੀ ਗੱਲ ਹੈ ਤੁਹਾਡਾ ਮੁੰਡਾ ਜ਼ਿਆਦਾ ਚੁਸਤ ਚਲਾਕ ਨਹੀਂ ਹੈਗਾ ਸਰੀਰ ਪੱਖੋਂ ਠੀਕ ਹੈ ਜੀ ਔਰ ਕਈ ਗੱਲਾਂ ਆਪਾਂ ਟੀਵੀ ਤੇ ਨਹੀਂ ਕਰਾਂਗੇ ਜੈ ਸ਼੍ਰੀ ਰਾਮ ਇਸੇ ਤਰ੍ਹਾਂ ਜਿੰਨੇ ਭੈਣ ਭਰਾ ਸਾਡਾ ਪ੍ਰੋਗਰਾਮ ਸੁਣ ਰਹੇ ਆ ਦੇਖ ਰਹੇ ਮਿਲਣ ਦਾ ਸਮਾਂ ਸੀ ਤੁਹਾਨੂੰ ਰੋਜ਼ ਦੱਸ ਕੇ ਜਾਂਦੇ ਹਾਂ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਘਰੇ ਬੈਠੇ ਪੁੱਛਦੇ ਹੋ 1100 ਫੀਸ ਹੈ ਇੱਥੇ ਆਓਗੇ 500 ਰੁਪਇਆ ਫੀਸ ਹੈਗੀ ਹੈ ਇਸ ਤੋਂ ਬਾਅਦ ਸਾਡਾ ਇੱਕ 9 ਵਜੇ ਪ੍ਰੋਗਰਾਮ ਆਉਂਦਾ ਹੈ ਐਸੇ ਚੈਨਲ ਦੇ ਉੱਪਰ ਅੱਜ ਸਾਡਾ ਪ੍ਰੋਗਰਾਮ ਸਮਾਪਤ ਹੋ ਰਿਹਾ ਕੱਲ੍ਹ ਐਸੇ ਚੈਨਲ 'ਤੇ ਫਿਰ ਮਿਲਾਂਗੇ ਅੱਜ ਸਾਨੂੰ ਦੋ ਇਜਾਜ਼ਤ ਜੈ ਸ਼੍ਰੀ ਰਾਮ